ਜਦੋਂ ਮੈਂ ਗੇਮ ਸਟਾਰਟ ਕਰਨੀ ਸੀ ਉਦੋਂ ਤਾਂ ਮੈਂ ਕਿਸੇ ਦਾ ਦੱਸਦੀ ਮੈਂ 10th ਵਿੱਚ ਸੀ ਮੈਨੂੰ ਜ਼ਿਆਦਾ ਸਪੋਰਟਸ ਦੀ ਨੌਲੇਜ ਹੈ ਨਹੀਂ ਸੀ ਜੀ ਅਤੇ ਪੇਰੈਂਟਸ ਨੂੰ ਤਾਂ ਬਿਲਕੁਲ ਵੀ ਨਹੀਂ ਹੈਗੀ ਸੀ ਅਤੇ ਉਦੋਂ ਸਾਡੇ ਵਾਸਤੇ ਇੱਥੇ ਗਰਾਊਂਡ ਲੱਭਣਾ ਹੀ ਬੜਾ ਮੁਸ਼ਕਿਲ ਦਾ ਕੰਮ ਹੋ ਗਿਆ ਜਿੰਦਾ ਮੈਡਲ ਕਨਫਰਮ ਹੁੰਦਾ ਕਿਉਂਕਿ ਓਲੰਪਿਕ ਦਾ ਪ੍ਰੈਸ਼ਰ ਅਲੱਗ ਹੀ ਹੁੰਦਾ ਹੈ ਅਤੇ ਕਹਿੰਦੇ ਕਿ ਤੁਸੀਂ ਗਰਾਊਂਡ ਵਿੱਚ ਜਾਓ ਨਾ ਅਤੇ ਉਹ ਤੁਹਾਨੂੰ ਹੀ ਫੀਲਿੰਗ ਪਤਾ ਹੈ ਬਾਹਰ ਬੈਠਿਆਂ ਨੂੰ ਨਹੀਂ ਪਤਾ ਲੱਗੇਗੀ ਸਟਾਰਟਿੰਗ ਵਿੱਚ ਸਾਨੂੰ ਸੋਚਣਾ ਪੈਂਦਾ ਸੀ ਮੈਂ ਕਹਿੰਦੀ ਸਵਿਮਿੰਗ ਸ਼ੂਜ਼ ਜਿਹੜੇ ਕਿ ਅਸੀਂ ਲਏ ਨੇ 10,000 ਦਾ ਇੱਕ ਬਿਲਕੁਲ ਬਿਲਕੁਲ ਅਤੇ ਜਿਹੜੇ ਮੁਸ਼ਕਿਲ ਨਾਲ 1.5 ਮਹੀਨਾ ਹੀ ਕੱਢਦੇ ਆ ਅਤੇ ਸਟਾਰਟਿੰਗ ਵਿੱਚ ਅਸੀਂ ਸਿਰਫ ਉਨੇ ਕੀ ਲੈਂਦੇ ਸੀ ਜਿੰਨਾ ਸਾਡੀ ਗੁੰਜਾਇਸ਼ ਹੁੰਦੀ ਸੀ ਉਹ ਵੀ ਅਸੀਂ ਥਰੋਇੰਗ ਸ਼ੂ ਨਹੀਂ ਲੈਂਦੇ ਸੀ ਉਹਦੇ ਕੰਪੈਰੀਜ਼ਨ ਜਿਹੜੇ ਅਸੀਂ ਸ਼ੂਜ਼ ਪਾ ਸਕਦੇ ਸੀ ਉਹ ਲੈਂਦੇ ਸੀ ਜੋ ਕਿ ਸਿਰਫ ਮੈਨੂੰ ਤਾਂ 500-150,000 ਦੇ ਹੁੰਦੇ ਸੀ ਗਰਾਊਂਡ ਕਰਕੇ ਮੈਂ ਸਪੋਰਟਸ ਕਰਕੇ ਮੈਂ ਬਾਦਲ ਪਿੰਡ ਆਈ ਕਿ ਉੱਥੇ ਗਰਾਊਂਡ ਹੈਗਾ ਸਕੂਲ ਹੈਗਾ ਸਟੱਡੀ ਵੀ ਹੋ ਜਾਏਗੀ ਪ੍ਰੈਕਟਿਸ ਵੀ ਹੋ ਜਾਏਗੀ ਕਿਉਂਕਿ ਉਵੇਂ ਦੀਆਂ ਚੀਜ਼ਾਂ ਖਾਂਦੇ ਜਿਹੜੇ ਆਪਣੇ ਇੱਧਰ ਨੋਨ ਵੈਜੀਟੇਰੀਅਨ ਨਹੀਂ ਖਾਂਦੇ ਉੱਥੇ ਸੂਗਰ ਦਾ ਮਾਸ ਮੱਛੀ ਸੱਪ ਕੇਕ ਸਾਰਾ ਕੁਝ ਮੈਂ ਕਹਿੰਦੀ ਸਾਰਾ ਕੁਛ ਖਾਂਦੇ ਮੈਂ ਕਹਿੰਦੀ ਕਿ ਮੇਰੀ ਉਸ ਟਾਈਮ ਰੇਂਜ ਦੇ ਵਿੱਚੋਂ ਬਹੁਤ ਜ਼ਿਆਦਾ ਬਾਹਰ ਸੀ ਲੇਕਿਨ ਅਸੀਂ ਫਿਰ ਵੀ ਕੋਸ਼ਿਸ਼ ਕਰਦੇ ਸੀ ਕਿ ਜਿੰਨੇ ਘੱਟ ਖਰਚਾ ਹੋ ਸਕੇ ਜਾਂ ਵਧੀਆ ਲੈ ਸਕੀਏ ਅਸੀਂ ਉਹਨੇ ਲੈ ਲੈਂਦੇ ਸੀ ਬਹੁਤ ਵੱਡੇ ਕੰਪੀਟੀਸ਼ਨ ਆ ਰਹੇ ਓਲੰਪਿਕ ਵਿੱਚ ਜ਼ਿਆਦਾ ਟਾਈਮ ਨਹੀਂ ਬਚਿਆ ਅਤੇ ਕੋਸ਼ਿਸ਼ ਹੈ ਕਿ ਨੈਕਸਟ ਓਲੰਪਿਕ ਜਿਹੜੀ ਇਸ ਵਾਰ ਲੋਕਾਂ ਨੇ ਥੋੜ੍ਹੀ ਜਿਹੀ ਨਿਰਾਸ਼ਾ ਲੱਗੀ ਹੈ ਅਗਲੇ ਵਾਰ ਨਹੀਂ ਲੱਗੇਗੀ ਅਗਲੇ ਵਾਰ ਸਾਡੀ ਕੁੜੀ ਗੋਲਡ ਲੈ ਕੇ ਬਿਲਕੁਲ ਸਰ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਮੈਂ ਹਾਂ ਸੁਰਖਾਬ ਦੋਸਤੋ ਅੱਜ ਤੁਹਾਡੇ ਨਾਲ ਮੁਲਾਕਾਤ ਪੰਜਾਬ ਦੀ ਉਸ ਧੀ ਨਾਲ ਕਰਾਵਾਂਗਾ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਟੋਕੀਓ ਓਲੰਪਿਕ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕੀਤਾ ਮੇਰੇ ਨਾਲ ਕਮਲਪ੍ਰੀਤ ਨੇ ਡਿਸਕਸ ਥਰੋ ਅਤੇ ਪੰਜਾਬ ਦਾ ਨਾਮ ਐਡਾ ਰੋਸ਼ਨ ਕਮਲ ਕੀ ਲੱਗਦਾ ਹੈ ਮਾਲਵੇ ਦੇ ਟੱਬਿਆਂ ਦੇ ਵਿੱਚ ਪ੍ਰੈਕਟਿਸ ਕਰਨੀ ਖੇਤਾਂ ਵਿੱਚ ਪ੍ਰੈਕਟਿਸ ਕਰਨੀ ਅਤੇ ਹੁਣ ਜਿਹੜਾ ਕਿ ਹੈ ਟੋਕੀਓ ਓਲੰਪਿਕ ਦੇ ਵਿੱਚ ਉਹ ਝੰਡਾ ਗੱਡਿਆ ਜਿਹੜੀ ਸ਼ਾਇਦ ਕਿ ਸੁਪਨਾ ਕੁੜੀਆਂ ਦਾ ਹੁੰਦਾ ਜਾਂ ਤੁਹਾਡਾ ਸੀ ਬਿਲਕੁਲ ਸਰ ਸਫਲ ਬਹੁਤ ਮੁਸ਼ਕਿਲ ਰਿਹਾ ਜੀ ਸਟਾਰਟਿੰਗ ਵਿੱਚ ਗਰਾਊਂਡ ਹੈ ਨਹੀਂ ਸੀ ਕੁਛ ਜ਼ਿਆਦਾ ਨੌਲੇਜ ਹੈ ਨਹੀਂ ਸੀ ਐਵੇਂ ਦੇ ਪਰਿਵਾਰ ਵਿੱਚ ਛੁੱਟੀ ਜਿੱਥੇ ਕੋਈ ਸਪੋਰਟਸ ਦਾ ਇੰਟਰਸਟ ਹੈ ਨਹੀਂ ਸੀ ਜੀ ਅਤੇ ਮੈਂ ਕਹਿ ਰਹੀ ਕਿ ਸਫਰ ਬਹੁਤ ਮੁਸ਼ਕਿਲ ਰਿਹਾ ਸੀ ਲੇਕਿਨ ਹੁਣ ਮੈਨੂੰ ਲੱਗਦਾ ਕਿ ਅੱਗੇ ਹੌਲੀ ਹੌਲੀ ਆਸਾਨ ਹੁੰਦਾ ਜਾ ਰਿਹਾ ਆਸਾਨ ਹੁੰਦਾ ਜਾ ਰਿਹਾ ਲੇਕਿਨ ਜੇਕਰ ਅਸੀਂ ਉਸ ਸਫ਼ਰ ਦੌਰਾਨ ਗੱਲ ਕਰੀਏ ਕਿਉਂਕਿ ਮੈਨੂੰ ਜਿੰਨਾ ਕੁ ਪਤਾ ਹੈ ਕਮਲ ਕੋਈ ਸਰਮਾਏਦਾਰ ਤਾਂ ਨਹੀਂ ਹੈ ਜਾਂ ਐਡਾ ਵੱਡਾ ਕੋਈ ਸਰਮਾਇਆ ਨਹੀਂ ਸੀ ਲੇਕਿਨ ਫਿਰ ਵੀ ਉਹ ਟਿੱਬਿਆਂ ਦੇ ਵਿੱਚ ਉਹ ਵਾਹਣਾਂ ਦੇ ਵਿੱਚ ਪ੍ਰੈਕਟਿਸ ਕਰਨੀ ਹਾਲਾਂਕਿ ਉੱਥੇ ਤਾਂ ਮੈਦਾਨ ਵੀ ਨਹੀਂ ਹੈ ਉਹ ਕਿੰਨਾ ਕੁ ਮੁਸ਼ਕਿਲ ਸੀ ਕਿੰਨਾ ਕੁ ਔਖਾ ਲੱਗਦਾ ਸੀ ਕੋਈ ਕਿੱਸਾ ਜ਼ਰੂਰ ਸਾਂਝਾ ਕੀਤਾ ਜਾਵੇ ਤਾਂ ਜੋ ਇਹ ਪਤਾ ਲੱਗੇ ਵੀ ਗਰੀਬੀ ਗੁਰਬਤ ਇਹ ਸਭ ਛੋਟੀਆਂ ਚੀਜ਼ਾਂ ਰਹਿ ਜਾਂਦੀਆਂ ਤੁਹਾਡੇ ਮੁਕਾਮ ਦੇ ਅੱਗੇ ਬਿਲਕੁਲ ਸਰ ਕਿੱਸੇ ਬਹੁਤ ਜ਼ਿਆਦਾ ਹੈਗੇ ਨੇ ਜਦੋਂ ਮੈਂ ਗੇਮ ਸਟਾਰਟ ਕਰਨੀ ਸੀ ਉਦੋਂ ਤਾਂ ਮੈਂ ਕਿੱਸਾ ਦੱਸਦੀ ਮੈਂ 10th ਵਿੱਚ ਸੀ ਮੈਨੂੰ ਜ਼ਿਆਦਾ ਸਪੋਰਟਸ ਦੀ ਨੌਲੇਜ ਹੈ ਨਹੀਂ ਸੀ ਜੀ ਅਤੇ ਪੇਰੈਂਟਸ ਨੂੰ ਤਾਂ ਬਿਲਕੁਲ ਵੀ ਨਹੀਂ ਹੈਗੀ ਸੀ ਅਤੇ ਉਦੋਂ ਸਾਡੇ ਵਾਸਤੇ ਇੱਥੇ ਗਰਾਊਂਡ ਲੱਭਣਾ ਹੀ ਬੜਾ ਮੁਸ਼ਕਿਲ ਦਾ ਕੰਮ ਹੋ ਗਿਆ ਕਿ ਅਸੀਂ ਕਿੱਥੇ ਜਾ ਕੇ ਪਤਾ ਕਰੀਏ ਕਿਉਂਕਿ ਬਹੁਤ ਅੰਮ੍ਰਿਤਸਰ ਜਲੰਧਰ ਤਾਂ ਸਰ ਬਹੁਤ ਸੁਣੇ ਸੀ ਲੇਕਿਨ ਮੈਂ ਕਹਿ ਰਹੀ ਕਿ ਮੇਰੇ ਤੋਂ ਘਰ ਤੋਂ ਬਹੁਤ ਜ਼ਿਆਦਾ ਦੂਰ ਸੀ ਬਿਲਕੁਲ ਮੰਮੀ ਮੰਨ ਨਹੀਂ ਰਹੇ ਸੀ ਕਿ ਨਹੀਂ ਜਾਣਾ ਅਤੇ ਫਿਰ ਕੋਸ਼ਿਸ਼ ਕੀਤੀ ਕਿ ਨੇੜੇ ਹੀ ਮਿਲੇ ਅਤੇ ਉਹ ਸਫ਼ਰ ਮੈਂ ਕਹਿੰਦੀ ਕਿ ਸਰ ਮੇਰੇ ਵਾਸਤੇ ਬਹੁਤ ਮੁਸ਼ਕਿਲ ਸੀ ਤੁਸੀਂ ਫਿਰ ਮੈਨੂੰ ਲੱਗਦਾ ਸਕੂਲ ਚੇਂਜ ਕੀਤਾ ਤੁਸੀਂ ਬਾਦਲ ਆਏ ਸਿਰਫ ਇਸੇ ਗੱਲ ਕਰਕੇ ਆਏ ਕਿ ਗਰਾਊਂਡ ਕਰਕੇ ਮੈਂ ਸਪੋਰਟਸ ਕਰਕੇ ਮੈਂ ਬਾਦਲ ਪਿੰਡ ਆਈ ਕਿ ਉੱਥੇ ਗਰਾਊਂਡ ਹੈਗਾ ਸਕੂਲ ਹੈਗਾ ਸਟੱਡੀ ਵੀ ਹੋ ਜਾਏਗੀ ਪ੍ਰੈਕਟਿਸ ਵੀ ਹੋ ਜਾਏਗੀ ਅੱਛਾ ਜਿਹੜਾ ਪੂਰਾ ਸੈਟਅਪ ਹੁੰਦਾ ਜਾਂ ਕਿੱਟਅਪ ਹੁੰਦਾ ਹੈ ਸਾਰਾ ਉਹ ਚੀਜ਼ਾਂ ਮਹਿੰਗੀਆਂ ਨੇ ਉਹ ਪ੍ਰੋਵਾਈਡ ਫਿਰ ਕਿਵੇਂ ਹੋ ਜਾਂਦੀਆਂ ਸੀਗੀਆਂ ਸੌਖੀਆਂ ਕਿ ਉਹਦੇ ਲਈ ਮੁਸ਼ਕਤ ਕਰਨੀ ਪੈਂਦੀ ਹੈ ਸਟਾਰਟਿੰਗ ਵਿੱਚ ਸਾਨੂੰ ਸੋਚਣਾ ਪੈਂਦਾ ਸੀ ਮੈਂ ਕਹਿੰਦੀ ਸਵਿਮਿੰਗ ਸ਼ੂਜ਼ ਜਿਹੜੇ ਕਿ ਅਸੀਂ ਲਏ ਨੇ 10,000 ਦਾ ਇੱਕ ਬਿਲਕੁਲ ਬਿਲਕੁਲ ਅਤੇ ਜਿਹੜੇ ਮੁਸ਼ਕਿਲ ਨਾਲ 1.5 ਮਹੀਨਾ ਹੀ ਕੱਢਦੇ ਆ ਅਤੇ ਸਟਾਰਟਿੰਗ ਵਿੱਚ ਅਸੀਂ ਸਿਰਫ ਉਨੇ ਕੀ ਲੈਂਦੇ ਸੀ ਜਿੰਨਾ ਸਾਡੀ ਗੁੰਜਾਇਸ਼ ਹੁੰਦੀ ਸੀ ਉਹ ਵੀ ਅਸੀਂ ਥਰੋਇੰਗ ਸ਼ੂ ਨਹੀਂ ਲੈਂਦੇ ਸੀ ਉਹਦੇ ਕੰਪੈਰੀਜ਼ਨ ਵਿੱਚ ਜਿਹੜੇ ਅਸੀਂ ਸ਼ੂਜ਼ ਪਾ ਸਕਦੇ ਸੀ ਉਹ ਲੈਂਦੇ ਸੀ ਜੋ ਕਿ ਸਿਰਫ ਮੈਨੂੰ ਤਾਂ 500-150,000 ਦੇ ਹੁੰਦੇ ਸੀ ਅਤੇ ਹੌਲੀ ਹੌਲੀ ਜਿਵੇਂ ਜਿਵੇਂ ਅਪਰੋਚ ਵਧੀ ਜਾਂ ਨੈਸ਼ਨਲ ਲੈਵਲ 'ਤੇ ਪਹੁੰਚੀ ਮੈਨੂੰ ਲੱਗਿਆ ਕਿ ਹੁਣ ਨਹੀਂ ਕੰਮ ਚੱਲਣਾ ਅਤੇ ਉਸ ਤੋਂ ਬਾਅਦ ਸਰ ਅਸੀਂ ਥਰੋਇੰਗ ਸ਼ੂਜ਼ ਜਾਂ ਵਧੀਆ ਕੁਆਲਿਟੀ ਦੇ ਲੈਣੇ ਹੈ ਸ਼ੂਜ਼ ਔਰ ਨਿਊਟ੍ਰੀਸ਼ਨ ਪਲਾਨ ਸਟਾਰਟ ਕੀਤਾ ਅੱਛਾ ਨਿਊਟ੍ਰੀਸ਼ਨ ਡਾਇਟ ਵੱਡੀ ਹੈ ਅੱਛਾ ਮੈਨੂੰ ਪਤਾ ਲੱਗਿਆ ਕਮਲ ਨਾ ਵੈਜੀਟੇਰੀਅਨ ਹੈ ਅਤੇ ਜਦੋਂ ਇਹ ਟੋਕੀਓ ਗਈ ਸਭ ਤੋਂ ਵੱਡੀ ਸਮੱਸਿਆ ਦੇ ਕੋਲ ਇਹ ਸੀ ਵੀ ਉਹਦੇ ਵੈਜੀਟੇਬਲਸ ਯਾਨੀ ਕਿ ਵੈਜੀਟੇਰੀਅਨ ਫੂਡ ਕੀ ਆ ਕਮਲ ਉੱਥੇ ਤਾਂ ਹਰ ਇੱਕ ਚੀਜ਼ ਆਂਡਾ ਵਾ ਕੇ ਦਿੰਦੇ ਨੇ ਅਤੇ ਆਂਡੇ ਨੂੰ ਜਾਂ ਮੱਛੀ ਨੂੰ ਉਹ ਵੈਜੀਟੇਰੀਅਨ ਮੰਨਦੇ ਨੇ ਪਰ ਡਾਇਟ ਨੂੰ ਕਿਵੇਂ ਕੰਟਰੋਲ ਕੀਤਾ ਉੱਥੇ ਆਂਡਾ ਮੱਛੀ ਤਾਂ ਚਲੋ ਆਪਣੇ ਜਿਹੜੇ ਨੋਨ ਵੈਜ ਖਾਂਦੇ ਉਹਨਾਂ ਵਾਸਤੇ ਠੀਕ ਹੈ ਕਿਉਂਕਿ ਉਵੇਂ ਦੀਆਂ ਚੀਜ਼ਾਂ ਖਾਂਦੇ ਜਿਹੜੇ ਆਪਣੇ ਇੱਧਰ ਨੋਨ ਵੈਜੀਟੇਰੀਅਨ ਨਹੀਂ ਖਾਂਦੇ ਉੱਥੇ ਸੂਗਰ ਦਾ ਮਾਸ ਮੱਛੀ ਸੱਪ ਕੇਕ ਸਾਰਾ ਕੁਝ ਮੈਂ ਕਹਿੰਦੀ ਸਾਰਾ ਕੁਝ ਖਾਂਦੇ ਤੁਹਾਡੇ ਨਾਲ ਬਹਿ ਕੇ ਖਾਂਦੇ ਹੋਣਗੇ ਮੈਨੇਜ ਕਿਵੇਂ ਕਰਦੇ ਸੀਗੇ ਮੈਂ ਇਹਦੀ ਜਗ੍ਹਾ ਲੱਭਦੀ ਜਿੱਥੇ ਵੀ ਨਾ ਬੈਠਾ ਹੋਏ ਅੱਛਾ ਕਿ ਵੈਜੀਟੇਰੀਅਨ ਥੋੜੀ ਇਕੱਲੇ ਬਹਿ ਕੇ ਹੋਵੇ ਕਿਉਂਕਿ ਮੈਨੂੰ ਥੋੜਾ ਵੇਖ ਕੇ ਵੀ ਉਹ ਹੁੰਦਾ ਫੀਲ ਹੁੰਦਾ ਜੀ ਤੇ ਥੋੜਾ ਮੁਸ਼ਕਿਲ ਸੀ ਸਰ ਕਿਉਂਕਿ ਸਿਰਫ ਫਰੂਟ ਵੈਜੀਟੇਬਲਸ ਜਾਂ ਬ੍ਰੈਡ ਹੁੰਦੇ ਸੀ ਜਿਹੜੇ ਅਸੀਂ ਖਾ ਸਕਦੇ ਸੀ ਕਮਲ
ਨਾਲੇ ਥੋੜ੍ਹਾ ਜਿਹਾ ਚੱਲ ਲੈਂਦੇ ਹਾਂ, ਤੁਹਾਨੂੰ ਗਰਮੀ ਲੱਗਦੀ ਹੈ ਅਤੇ ਆਪਾਂ ਏਸੀ ਦੇ ਨੇੜੇ ਵੀ ਹੋ ਜਾਂਦੇ ਹਾਂ, ਹਾਂ, ਕਿਉਂਕਿ ਡਾਇਟ ਖਾਣੀ ਉਹ ਚੀਜ਼ਾਂ ਖਾਣੀਆਂ। ਅੱਛਾ, ਜਿਹੜੇ ਸਪਲੀਮੈਂਟਸ ਚਾਹੀਦੇ ਨੇ ਨਾਲ, ਜਿਹੜੇ ਡਾਇਟ 'ਤੇ ਲੈ ਕੇ ਜੋ ਫੂਡ ਸਪਲੀਮੈਂਟ ਜ਼ਰੂਰੀ ਹੁੰਦੇ ਨੇ, ਉਹ ਪਿੰਡਾਂ 'ਚ ਪ੍ਰੋਵਾਈਡ ਨਹੀਂ ਹੁੰਦੇ। ਪਿੰਡਾਂ 'ਚ ਤਾਂ ਦੇਸੀ ਆਪਾਂ ਘਿਓ ਮੱਖਣ ਜਾਂ ਦੁੱਧ ਉਹਨੂੰ ਸਪਲੀਮੈਂਟ ਮੰਨਦੇ ਹਾਂ, ਫਿਰ ਜਿਹੜੀ ਡਾਇਟ ਨਿਊਟ੍ਰੀਸ਼ਨ ਜਿਹੜੀ ਸੰਤੁਲਿਤ ਖੁਰਾਕ ਉਹ ਕਿਵੇਂ ਪੂਰੀ ਕਰਦੇ ਸੀਗੇ? ਸਟਾਰਟਿੰਗ ਵਿੱਚ ਸਰ ਮੈਨੂੰ ਸਪਲੀਮੈਂਟ ਦੀ ਕੋਈ ਵੀ ਨੌਲੇਜ ਨਹੀਂ ਸੀ ਅਤੇ ਮੈਂ ਨਹੀਂ ਲਏ, ਲੇਕਿਨ ਜਦੋਂ ਮੇਰਾ ਨੈਸ਼ਨਲ ਮੈਡਲ ਆ ਗਿਆ ਮੈਂ ਆਪਣੇ ਜਿਹੜੇ ਐਕਸਪਰਟ ਲੋਕ ਸੀ ਉਹਨਾਂ ਨਾਲ ਡਿਸਕਸ਼ਨ ਕੀਤੀ ਅਤੇ ਉਸ ਤੋਂ ਬਾਅਦ ਸਰ ਮੈਂ ਸਪਲੀਮੈਂਟਸ ਲੈਣੇ ਸਟਾਰਟ ਕੀਤੇ। ਉਹ ਵੀ ਉਹਨਾਂ ਨਾਲ ਪੂਰਾ ਡਿਸਕਸ਼ਨ ਕਰਕੇ, ਕਿਉਂਕਿ ਸਪਲੀਮੈਂਟ ਬਹੁਤ ਮਿਕਸ ਹੁੰਦੇ ਸਰ, ਜਿਹਨਾਂ ਵਿੱਚ ਡੋਪਿੰਗ ਦਾ ਬਹੁਤ ਵੱਡਾ, ਮੈਂ ਕਹਿੰਦੀ ਕਿ ਨਕਲੀ ਦੇ ਸਪਲੀਮੈਂਟ ਜਿਹਦੀ ਪਰਫੋਰਮੈਂਸ ਅਪ ਕਰ ਦਿੰਦੇ ਨੇ, ਲੇਕਿਨ ਉਹ ਜਦੋਂ ਡਰੋਪ ਟੈਸਟ ਹੁੰਦੇ ਵਿੱਚ ਆਉਂਦੇ ਤਾਂ ਬੰਦਾ ਉੱਥੇ ਹੀ ਬਰਬਾਦ ਹੋ ਜਾਂਦਾ, ਅਤੇ ਉਸ ਚੀਜ਼ ਦਾ ਵੀ ਬਹੁਤ ਧਿਆਨ ਰੱਖਣਾ ਪਿਆ ਸਰ ਮੈਨੂੰ, ਕਿਉਂਕਿ ਨਕਲੀ ਇੰਡੀਆ, ਮੈਂ ਕਹਿੰਦੀ ਕਿ ਆਪਣੇ ਇੰਡੀਆ ਵਿੱਚੋਂ ਬਹੁਤ ਐਵੇਂ ਦੇ ਸੇਲਰ ਜਿਹੜੇ ਨਕਲੀ ਵੇਚਦੇ ਨੇ, ਅਤੇ ਸਪੋਰਟਸ ਪਰਸਨ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ, ਅਤੇ ਇਸ ਚੀਜ਼ ਦਾ ਧਿਆਨ ਰੱਖ ਕੇ ਬਹੁਤ ਲੋਕਾਂ ਨਾਲ ਡਿਸਕਸ਼ਨ ਕਰਕੇ ਫਿਰ ਅਸੀਂ ਲਏ ਸਰ, ਪਰਚੇਸ ਕੀਤੇ। ਪਰਚੇਸ ਕਰਨੇ ਪਏ, ਪਰ ਉਹ ਬਹੁਤ ਮਹਿੰਗੇ ਹੁੰਦੇ ਨੇ। ਬਹੁਤ ਮਹਿੰਗੇ ਸਰ, ਮੈਂ ਕਹਿੰਦੀ ਕਿ ਮੇਰੀ ਉਸ ਟਾਈਮ ਰੇਂਜ ਦੇ ਵਿੱਚੋਂ ਬਹੁਤ ਜ਼ਿਆਦਾ ਬਾਹਰ ਸੀ, ਲੇਕਿਨ ਅਸੀਂ ਫਿਰ ਵੀ ਕੋਸ਼ਿਸ਼ ਕਰਦੇ ਸੀ ਕਿ ਜਿੰਨੇ ਘੱਟ ਖਰਚਾ ਹੋ ਸਕੇ ਜਾਂ ਵਧੀਆ ਲੈ ਸਕੀਏ ਅਸੀਂ ਉਹਨੇ ਲੈ ਲੈਂਦੇ ਸੀ। ਅੱਛਾ, ਕਮਲ ਤੁਹਾਡੇ ਚਾਚਾ ਜੀ ਨਾਲ ਨੇ, ਬ੍ਰਦਰ ਨਾਲ ਨੇ, ਜੁਗਰਾਜ ਜੀ ਅੱਗੇ ਆਇਓ, ਕੀ ਕਹਿਣਾ ਚਾਹੁੰਦੇ ਹੋ? ਧੀ 'ਤੇ ਕਿੰਨਾ ਕੁ ਮਾਣ ਹੈ, ਹਾਲਾਂਕਿ ਪਿੰਡਾਂ ਵਾਲੇ ਨਾ ਪਹਿਲਾਂ, ਮੈਂ ਥੋੜ੍ਹਾ ਜਿਹਾ ਆਪਣੇ ਹੁੰਦਾ ਹੈ ਵੀ ਟੰਗ ਖਿੱਚਣ ਵਾਲਾ ਕੰਮ ਬਹੁਤ ਹੁੰਦਾ, ਜਦੋਂ ਮਿੱਟੀ ਨਾਲ ਮਿੱਟੀ ਹੁੰਦੀ ਸੀ ਉਦੋਂ ਅਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਹੈ? ਕਮਲ ਨਾਲ ਸਾਰੇ ਪਰਿਵਾਰ ਨੇ ਬਹੁਤ ਕੋਆਪਰੇਟ ਕੀਤਾ ਔਰ ਇਹਦੀ ਇੱਛਾ ਮੁਤਾਬਕ ਹੀ ਸਾਰਾ ਪਰਿਵਾਰ ਚੱਲਿਆ। ਬੇਸ਼ੱਕ ਕਈ ਰਿਸ਼ਤੇਦਾਰ ਜਾਂ ਕਈ ਪਿੰਡ ਵਾਲੇ ਕਹਿੰਦੇ ਸੀ ਵੀ ਇਹ ਲੜਕੀ ਹੈ ਇਹਨੂੰ ਬਾਹਰ ਭੇਜ ਰਹੇ ਆ, ਉੱਪਰ ਬਿਨਾਂ ਕਿਸੇ ਦੀ ਪਰਵਾਹ ਕੀਤਿਆਂ ਜਿੰਨਾ ਵੀ ਅਫੋਰਡ ਕਰ ਸਕਦੇ ਸੀ ਉਸ ਤੋਂ ਵੱਧ ਅਫੋਰਡ ਕਰਕੇ ਇਹਨੂੰ ਇੱਥੋਂ ਤੱਕ ਪਹੁੰਚਾਇਆ ਔਰ ਪਰਿਵਾਰ ਦਾ ਇਹਦੇ ਵਿੱਚ ਬਹੁਤ ਅਹਿਮ ਹਿੱਸਾ, ਕਿਉਂਕਿ ਜਿੰਨਾ ਚਿਰ ਕੋਈ ਕਿਸੇ ਵੀ ਲੜਕੀ ਨੂੰ ਪਰਿਵਾਰ ਸਾਥ ਨਹੀਂ ਦਿੰਦਾ ਉਹ ਅੱਗੇ ਨਹੀਂ ਵੱਧ ਸਕਦੀ। ਮੈਂ ਤਾਂ ਹਰ ਇੱਕ ਨੂੰ ਇਹੀ ਅਪੀਲ ਕਰਾਂਗਾ ਵੀ ਲੜਕੀਆਂ ਦੇ ਵਿੱਚ ਜ਼ਿਆਦਾ ਟੈਲੈਂਟ ਹੁੰਦਾ ਲੜਕਿਆਂ ਨਾਲੋਂ ਔਰ ਜ਼ਿੰਮੇਵਾਰ ਵੀ ਜ਼ਿਆਦਾ ਹੁੰਦੀਆਂ, ਇਸ ਕਰਕੇ ਲੜਕੀਆਂ ਵੱਲ ਵੀ ਲੜਕਿਆਂ ਨਾਲੋਂ ਸਗੋਂ ਜ਼ਿਆਦਾ ਧਿਆਨ ਦੇਣਾ ਚਾਹੀਦਾ ਅਤੇ ਔਰ ਇਹ ਇੱਕ ਸਾਡੇ ਸਾਹਮਣੇ ਰਿਜ਼ਲਟ ਆ ਅਤੇ ਮੈਨੂੰ ਖੁਸ਼ੀ ਵੀ ਬਹੁਤ ਜ਼ਿਆਦਾ। ਮਤਲਬ ਕਹਿੰਦੇ ਕੁੜੀਆਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਆਪਣੇ ਪਿੰਡਾਂ ਦੇ ਵਿੱਚ ਇੱਕ ਰਿਵਾਜ਼ ਹੈ ਕਿ 17-18-20 ਕੁ ਸਾਲ ਦੀ ਉਮਰ ਹੈ, ਚਲੋ ਅੱਜ ਤਾਂ ਬਦਲ ਗਿਆ ਮਾਹੌਲ ਹੈ, ਪਹਿਲਾਂ ਇਹ ਹੁੰਦਾ ਸੀ ਵੀ ਠੀਕ ਹੈ 20-22 ਸਾਲ ਹੋ ਕੇ ਵਿਆਹ ਦਿਓ, ਇਹ ਗੱਲਾਂ ਚੱਲੀਆਂ ਘਰੇ ਕਮਲ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਪਈਆਂ? ਮੇਰਾ ਸਰ ਆਸ ਪੜੋਸ ਦੇ ਜ਼ਰੂਰ ਹੁੰਦੀਆਂ ਸੀ, ਲੇਕਿਨ ਪੇਰੈਂਟਸ ਮੇਰਾ ਸਾਥ ਦਿੰਦੇ ਸੀ, ਲੇਕਿਨ ਜਿਹੜਾ ਤੁਸੀਂ ਰਿਵਾਜ਼ ਕਹਿ ਰਹੇ ਪਹਿਲੋਂ ਨਹੀਂ ਸੀ ਹੁਣ ਵੀ ਹੈਗਾ। ਜੇ ਤੁਸੀਂ ਹੁਣ ਵੀ ਕਿਸ ਪਿੰਡਾਂ ਵਿੱਚ ਜਾਓ ਨਾ, ਕੁੜੀਆਂ ਜੇ 10th ਕਰ ਲਈਆਂ ਤਾਂ ਠੀਕ ਹੈ ਵਿਆਹ ਦਿਓ, ਜੇ ਥੋੜ੍ਹਾ ਜਿਹਾ ਮਾਪੇ ਸਪੋਰਟ ਕਰਕੇ ਪਲੱਸ ਟੂ ਕਰਾ ਦਿੰਦੇ ਨੇ, ਲੇਕਿਨ ਮੈਨੂੰ ਲੱਗਦਾ ਮੋਸਟਲੀ 10th ਪਲੱਸ ਟੂ ਇਹਨਾਂ ਤੋਂ ਬਾਅਦ ਮੈਰਿਜ ਕਰਦੇ ਆ, ਜਿਹੜੇ ਬੈਕਗਰਾਊਂਡ ਪਿੰਡ ਹੈ ਸਰ। ਮੈਨੂੰ ਲੱਗਦਾ ਹੁਣ ਥੋੜ੍ਹਾ ਮਾਹੌਲ ਬਦਲੇਗਾ, ਅੱਗੇ ਕਮਲ ਬਦਲੂਗੀ, ਹੁਣ ਕਮਲ ਬਦਲੇਗੀ ਸਰ। ਆਉਣ ਵਾਲੇ ਜਿਹੜੇ ਪੇਰੈਂਟਸ ਹੈ ਉਹ ਵੇਖ ਰਹੇ ਨੇ, ਉਹ ਵੀ ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਸੋਚਣਗੇ ਜ਼ਰੂਰ ਕਿ ਅਸੀਂ ਵੀ ਮੈਡਲ ਤੋਂ ਥੋੜ੍ਹਾ ਜਿਹਾ ਪਿੱਛੇ ਰਹਿਣਾ। ਆਪਾਂ 6ਵਾਂ ਸਥਾਨ ਮੰਨੀਏ ਤਾਂ ਸਾਡੇ ਲਈ ਤਾਂ ਸਲਾਮ ਆ ਤੁਹਾਨੂੰ, ਪਰ ਥੋੜ੍ਹਾ ਜਿਹਾ ਪਿੱਛੇ ਰਹਿਣਾ ਕਿਤੇ ਨਾ ਕਿਤੇ ਤਾਂ ਥੋੜ੍ਹਾ ਬਹੁਤ ਦੁੱਖਦਾ ਹੋਊਗਾ। ਦੁੱਖ ਹੈ ਸਰ ਜੇ, ਲੇਕਿਨ ਦੁੱਖ ਕਰਦੇ ਰਹਾਂਗੇ ਤਾਂ ਅੱਗੇ ਨਹੀਂ ਵਧਾਂਗੇ, ਉਸ ਚੀਜ਼ ਨੂੰ ਚੰਗੀਆਂ ਚੀਜ਼ਾਂ ਨਾਲ ਲੈ ਕੇ ਚੱਲੋ, ਪੁਰਾਣੀਆਂ ਜਿਹੜੀਆਂ ਦੁੱਖ ਵਾਲੀਆਂ ਉੱਥੇ ਛੱਡ ਦਿਓ। ਅੱਛਾ, ਕਿੰਨੇ ਦਿਨ ਰਿਲੈਕਸ ਹੋ ਅਤੇ ਕਦੋਂ ਪ੍ਰੈਕਟਿਸ ਸ਼ੁਰੂ ਆ? ਸਰ ਜਲਦ ਤੋਂ ਜਲਦ ਪ੍ਰੈਕਟਿਸ ਸਟਾਰਟ ਕਰਾਂਗੇ ਅਤੇ ਮੈਨੂੰ ਲੱਗਦਾ ਕਿ ਸਿਰਫ 1 ਵੀਕ ਰਿਲੈਕਸ ਕਰ ਸਕਦੇ ਹਾਂ। ਅੱਗੇ ਫਿਰ ਕੀ ਪਲਾਨ ਹੈ? ਅੱਗੇ ਸਰ ਪਲਾਨ ਹੈ ਬਾਹਰ ਦੀ ਟ੍ਰੇਨਿੰਗ ਕੀਤੀ ਜਾਵੇ, ਬਹੁਤ ਵੱਡੇ ਕੰਪੀਟੀਸ਼ਨ ਆ ਰਹੇ, ਓਲੰਪਿਕ ਵਿੱਚ ਜ਼ਿਆਦਾ ਟਾਈਮ ਨਹੀਂ ਬਚਿਆ ਅਤੇ ਕੋਸ਼ਿਸ਼ ਹੈ ਕਿ ਨੈਕਸਟ ਓਲੰਪਿਕ ਜਿਹੜੀ ਇਸ ਵਾਰ ਲੋਕਾਂ ਦੇ ਥੋੜ੍ਹੀ ਜਿਹੀ ਨਿਰਾਸ਼ਾ ਲੱਗੀ ਹੈ, ਅਗਲੀ ਵਾਰ ਨਹੀਂ ਲੱਗੇਗੀ, ਅਗਲੀ ਵਾਰ ਸਾਡੀ ਕੋਈ ਗੋਲਡ ਲੈ ਕੇ ਆਓ। ਬਿਲਕੁਲ ਸਰ। ਅੱਛਾ ਕਮਲ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੇ ਵਾਹਵਾਹੀ ਕੀਤੀ ਹੈ, ਮੈਂ ਕੋਈ ਕੰਟਰੋਵਰਸੀ ਨਹੀਂ ਗੀ, ਪਰ ਇਹ ਵਾਹਵਾਹੀ ਪਹਿਲਾਂ ਨਹੀਂ ਹੁੰਦੀ, ਜਦੋਂ ਤੁਸੀਂ ਕੁਛ ਬਣ ਜਾਂਦੇ ਹੋ ਫਿਰ ਲੀਡਰ ਉਹ ਕਹਿੰਦਾ ਨਾ ਜਿਵੇਂ ਗੁੜ 'ਤੇ ਮੱਖੀਆਂ ਆਉਂਦੀਆਂ, ਐਂ ਆਉਂਦੇ ਨੇ, ਕਮਲ ਵਾਲੇ ਪਾਸੇ ਬਹੁਤ ਆਏ ਨੇ। ਸਰ ਬਿਲਕੁਲ, ਮੈਂ ਇਹੀ ਸਰਕਾਰ ਨੂੰ ਕਹਿਣਾ ਚਾਹੁੰਦੀ ਕਿ ਪਿੰਡਾਂ ਵਿੱਚ ਗਰਾਊਂਡ ਤਿਆਰ ਕੀਤੇ ਜਾਣ, ਕੋਚਿਸ ਭੇਜੇ ਜਾਣ, ਅਤੇ ਜਿਹੜਾ ਸਾਨੂੰ ਮਾਨ ਸਨਮਾਨ ਪਹਿਲੋਂ ਬਾਅਦ 'ਚ ਮਿਲਦਾ ਮੈਡਲ ਲਾਉਣ ਤੋਂ ਜਾਂ ਬਾਅਦ 'ਚ ਮਿਲਦਾ, ਉਹ ਪਹਿਲੋਂ ਹੀ ਦਿੱਤਾ ਜਾਵੇ, ਕਿਉਂਕਿ ਸਰ ਜੇ ਪਹਿਲੋਂ ਪਲੇਅਰ ਨੂੰ ਮਿਲ ਜੇ ਤਾਂ ਬਹੁਤ ਜ਼ਿਆਦਾ ਓਲੰਪਿਕ ਆਪਣੇ ਪਿੰਡਾਂ, ਆਪਣੇ ਪੰਜਾਬ 'ਚੋਂ, ਇੰਡੀਆ ਵਿੱਚੋਂ ਬਹੁਤ ਜ਼ਿਆਦਾ ਉੱਠਣ, ਅਤੇ ਸਰ ਥੋੜ੍ਹਾ ਜਿਹਾ ਗਰਾਊਂਡ ਲੈਵਲ 'ਤੇ ਕੰਮ ਕਰਨ ਦੀ ਲੋੜ ਹੈ। ਢਾਂਚਾ ਜਿਹੜਾ ਪਹਿਲਾਂ ਬਣਾਇਆ ਜਾਵੇ ਪਹਿਲੋਂ ਸਰ, ਬਿਲਕੁਲ ਸਰ ਪਹਿਲੋਂ। ਜੋਬ ਨੂੰ ਲੈ ਕੇ ਕਿਵੇਂ ਸੈਟਿਸਫਾਈ ਹੋ ਜੋ ਹੁਣ ਕਰਦੇ ਹੋ? ਲੱਗਦਾ ਆ ਵੀ ਮੈਂ ਜਿਸ ਕਾਬਿਲ, ਮੈਂ ਜਿਹੜਾ ਮੁਕਾਮ ਹੈ, ਮੈਨੂੰ ਬਰਾਬਰ ਦੀ ਉਹ ਜੋਬ ਮਿਲੀ ਆ? ਨਹੀਂ ਸਰ, ਬਿਲਕੁਲ ਨਹੀਂ। ਉਮੀਦ ਕਰਦੀ ਪੰਜਾਬ ਸਰਕਾਰ ਇਸ ਬਾਰੇ ਸੋਚੇ, ਜ਼ਰੂਰ ਸੋਚੇ। ਸਾਡੀ ਵੀ ਅਪੀਲ ਹੈ ਕਿ ਅਜਿਹੀ ਧੀ ਦਾ ਮਾਣ ਸਨਮਾਨ ਬਣਿਆ ਰਹਿਣਾ ਚਾਹੀਦਾ। ਕਮਲ, ਜ਼ਿਆਦਾ ਸਮਾਂ ਨਹੀਂ ਲਵਾਂਗੇ, ਮੈਨੂੰ ਪਤਾ ਤੁਹਾਡੇ ਕੋਲ ਟਾਈਮ ਨਹੀਂ ਹੈਗਾ, 1-2 ਛੋਟੇ ਛੋਟੇ ਸਵਾਲ ਨੇ,
की लगता है इदू बाद किहड़े नवें राह खुलणगे कुड़ियां दे लई, की लगता समाज किन्ना क बदलूगा? सर मैं लगता है कि पेरेंट्स अपनी कुड़ियों से भरोसा करने लग जाएंगे, उन्होंने इनकरेज करेंगे कि कमल जां होर भी अपने मैरी कॉम अपने मीरा भाई चंद एवं कुड़ियों नू वेख वेख के कि तुसी भी स्पोर्ट्स जाओ तुसी भी अपने एम पूरे करो, तो मैं लगता कि आने वाला टाइम कुड़ियों वास्ते आसान होएगा, आने वाला टाइम कुड़ियों वास्ते आसान होएगा। नाल कोच ने मैम प्लीज़ पहला नाम दसो जी। राखी त्यागी नाम है मेरा। राखी त्यागी। अच्छा कमल जिहड़ी परफॉर्मेंस करती है ओलंपिक दे विच परफॉर्मेंस कहो जी सी? जी हाँ परफॉर्मेंस उसके ओलंपिक्स में अच्छी थी और फर्स्ट टाइम गई थी ओलंपिक्स में और बहुत बड़े इवेंट में भी फर्स्ट टाइम गई थी, तो उसके हिसाब से ठीक था। एक एज कम है तो प्रेशर होता है बच्चे के ऊपर, बट उसने अपना मैक्सिमम और अच्छा परफॉर्म किया। प्रेशर किन्ना सी फाइनल जो होया, प्रेशर किन्ना सी क्योंकि असी इतने बैठ कर मैच देखा, सानू पूरी उम्मीद सी चलो उम्मीदा हुण भी खरिया ने, असी ये नहीं कहते साडे लई मुकाम बहुत वड्डा आ, किन्ना प्रेशर सी? प्रेशर सर उस एथलीट ते भी हुंदा जिहदा मैडल कन्फर्म हुंदा है, क्योंकि ओलंपिक दा प्रेशर अलग ही हुंदा है, ते कहिंदे कि तुसीं ग्राउंड विच जाओ ना ते उह तुहानूं ही फीलिंग पता है, बाहर बैठे नूं नहीं पता लगेगी, ते उह सर मैं तुहानूं दस नहीं सकदी किवें दी प्रेशर सी, लेकिन ठीक सी अपना पूरा वधिया करना सी, लेकिन बारिश करके सर प्रेशर वध गया। तकनीक दे दौर तुसीं किन्ना क पिछे आ? मैंने तो सर बाहर दियाँ कंट्रियां नूं आपां काफ़ी ज़्यादा पिछे हाँ। काफ़ी ज़्यादा पिछे किवें बदलिया जा सकता है, मेरा आखिरी सवाल है किवें सुधारिया जा सकता है किवें बदलिया जा सकता है? सर ये तो सारियां नूं रल मिल के काम करना चाहिए, गवर्नमेंट नूं भी ते सेंटर नूं सारियां नूं प्लेयर्स तो पुछना चाहिए जां उन्हां दी मदद करनी चाहिए है, तो मैं लगता कि हुण जिवें स्पोर्ट्स प्रति जागरूकता आ रही है तो आने वाले टाइम में आपां ज़्यादा पिछे नहीं रहांगे, नेड़े तेड़े जरूर पहुँचांगे। राखी जी की कहिंदी अपनी कुड़ी आने वाले समय दे विच किहो जी मल मारूगी? सर अभी ये वैसे आने वाला समय ही बता देगा क्योंकि मैं पहले से नहीं बोलना चाहिए कुछ भी। नहीं पर कोच को कहने पता होता है वो दे बच्चे दा। पता होता है पर हर चीज बच्चे के सामने भी नहीं बतानी चाहिए। अच्छा, क्योंकि भाई मान ना हो जाए। हाँ तो लेकिन हाँ आने वाले टाइम में इससे बेहतर जरूर करेगी। साड़ियाँ दुआवां तुहाडे नाल ने, दिलों सलाम है तुहानू, असी भी अरदास करांगे कि तुसीं आने वाले मुकाबले हो जितो, चाहे कौमांतरी ने चाहे वर्ल्ड चैंपियनशिप है उहदे विच कमल है ਉਹ ਸੋਨੇ ਦਾ ਤਗਮਾ ਲੈ ਕੇ ਵਾਪਸ ਆਵੇ ਅਤੇ ਦੁਬਾਰਾ ਅਸੀਂ ਇਸੇ ਸਟੂਡੀਓ 'ਚ ਖੜ ਕੇ ਕਮਲ ਦੀ ਇੰਟਰਵਿਊ ਕਰੀਏ। ਥੈਂਕ ਯੂ ਕਮਲ। ਬਿਲਕੁਲ ਸਰ, ਥੈਂਕ ਯੂ ਸੋ ਮਚ, ਦੁਆ 'ਤੇ ਕੁਛ ਵੀ ਹੋ ਸਕਦਾ ਜੀ। ਥੈਂਕ ਯੂ। ਬਿਲਕੁਲ, ਥੈਂਕ ਯੂ ਸਰ।